ਅਗਲੀ ਗੱਲਬਾਤ ਦੋਸਤੋ, ਇੱਕ ਵਿਦਿਆਰਥੀਆਂ ਦੇ ਨਾਲ ਘਪਲਾ ਹੋਇਆ। ਅਸਲ ਦੇ ਵਿੱਚ ਇੱਕ ਵਿਦਿਆਰਥੀ ਆ, ਹਰਸ਼ ਪਟੇਲ ਉਹਦਾ ਨਾਂ ਆ। ਉਹ ਅਪਾਰਟਮੈਂਟ ਦੇ ਵਿੱਚ, ਕਿਚਨਰ ਅੰਟੈਰੀਓ ਦੇ ਨੇੜੇ, ਅੰਟੈਰੀਓ ਦੇ ਵਿੱਚ ਸ਼ਹਿਰ ਆ, ਉੱਥੇ ਉੱਥੇ ਰਹਿਣਾ ਸੀ ਅਤੇ ਉਹ ਅਵੇਲੇਬਲ ਹੈ ਹੀ ਨਹੀਂ ਆ ਉੱਥੇ। ਅਤੇ ਜਦੋਂ ਕਿ ਉਹਨੂੰ ਦੱਸਿਆ ਗਿਆ ਵੀ ਇਹ ਰੈਂਟ ਅਵੇਲੇਬਲ ਆ, ਕਈ ਵਾਰੀ ਇੱਦਾਂ ਹੋ ਰਿਹਾ ਵੀ ਕਿਸੇ ਦਾ ਅਪਾਰਟਮੈਂਟ ਕੋਈ ਹੋਰ ਆ ਕਿ ਕਿਸੇ ਨੂੰ ਕਿਰਾਏ 'ਤੇ ਚੜ੍ਹਾ ਗਿਆ ਜਿਹੜਾ ਉਹਦਾ ਹੈ ਹੀ ਨਹੀਂ ਸੀ। ਬਹੁਤ ਸਾਰੇ ਲੋਕ ਉੱਥੇ ਗਏ ਆਪਣਾ ਸਮਾਨ ਸਾਜੋ ਸਮਾਨ ਲੈ ਕੇ, ਬਈ ਵਾਪਸ ਆਉਣਾ ਪਿਆ ਕਿਉਂਕਿ ਅਪਾਰਟਮੈਂਟ ਅਸਲ ਦੇ ਵਿੱਚ ਹੈ ਹੀ ਨਹੀਂ ਸੀ ਉੱਥੇ। ਕੁਛ ਜਿਹੜੇ ਲੋਕ ਆ ਉਹਨਾਂ ਨੇ ਇਹ ਗੱਲ ਦੱਸੀ, ਜਿਹੜੇ ਵਿਕਟਮ ਅਸਲ ਦੇ ਵਿੱਚ, ਉਹ ਕਹਿੰਦੇ $4,000 ਦੇ ਦਿੱਤਾ ਸੀ ਰੈਂਟ ਦੇ ਲਈ ਅਤੇ ਐਕਸਟਰਾ $350 ਇਹਨੂੰ ਕਲੀਨ ਕਰਾਉਣ ਦੇ ਲਈ, ਪਰ ਘਪਲਾ ਹੋ ਗਿਆ, ਕੋਈ ਠੱਗੀ ਮਾਰ ਕੇ ਲੈ ਗਿਆ। ਇਹ ਨੌਜਵਾਨ ਨੂੰ ਅਤੇ ਬਾਕੀਆਂ ਨੂੰ ਮਿਸਲੀਡ ਕੀਤਾ ਫੇਸਬੁੱਕ ਮਾਰਕੀਟ ਪਲੇਸ ਨੇ ਕਿ ਇੱਕ ਅਪਾਰਟਮੈਂਟ ਆ ਜੀ, ਇਹ ਅਪਾਰਟਮੈਂਟ ਤੁਹਾਨੂੰ ਰੈਂਟ ਦੇ ਉੱਤੇ ਦੇਣਾ ਹੈ ਅਤੇ ਤੁਸੀਂ ਪੈਸੇ ਦੇ ਦਿਓ ਜੇ ਕੋਈ ਲੈਣਾ ਚਾਹੁੰਦਾ। ਉਸ ਕਿੰਨਿਆਂ ਤੋਂ ਵੀ ਪੈਸੇ ਲੈ ਗਿਆ ਉਸ ਅਪਾਰਟਮੈਂਟ ਦੇ, ਜਿਹੜਾ ਅਪਾਰਟਮੈਂਟ ਅਸਲ ਦੇ ਵਿੱਚ ਉੱਥੇ ਹੈ ਹੀ ਨਹੀਂ। ਜਦੋਂ ਇਹਨੇ ਉੱਥੇ ਅਪਾਰਟਮੈਂਟ ਦੇ ਵਿੱਚ ਗਿਆ, ਉਹਨੇ ਦੇਖਿਆ ਵੀ ਇਹ ਤਾਂ ਖਾਲੀ ਆ, ਉਹਦੇ ਵਿੱਚ ਕੋਈ ਪਰਸਨਲ ਆਈਟਮਸ ਹੀ ਹੈ ਨਹੀਂ, ਕੁਛ ਹੈ ਹੀ ਨਹੀਂ ਉੱਥੇ। ਅਤੇ ਜਿਹੜੀ ਉਦੋਂ ਸ਼ੱਕ ਪਈ ਜੇ ਇਸ ਗੱਲ ਤੋਂ, ਮੁੜ ਕੇ ਜਿਹੜੇ ਬੰਦੇ ਨੂੰ ਮਾਰਕੀਟ ਪਲੇਸ ਦੇ ਉੱਤੇ ਜਾ ਕੇ ਦਿੱਤਾ ਸੀ, ਜਿਹਨੂੰ ਪੈਸੇ ਦਿੱਤੇ ਸੀ, ਉਹਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਅਤੇ ਜਿਹੜਾ ਮਤਲਬ ਮੰਨਿਆ ਗਿਆ ਸੀ ਵੀ ਇਹ ਇਹਦਾ ਮਾਲਕ ਆ, ਜਿਹੜਾ ਸਪੋਜ਼ ਲੈਂਡਲੋਰਡ ਸੀਗਾ, ਪਰ ਉਹਦੀ ਕਾਲ ਕੋਈ ਚੱਕਦਾ ਹੀ ਨਹੀਂ ਉੱਥੇ, ਜਾਂ ਉਹਨੂੰ ਬਲੋਕ ਕਰ ਦਿੱਤਾ। ਜਿਹੜੀ ਬਿਲਡਿੰਗ ਮੈਨੇਜਮੈਂਟ ਆ, ਉਹਨਾਂ ਨੇ ਇਹ ਦੱਸਿਆ ਵੀ ਲਿਸਟਿੰਗ ਜਿਹੜੀ ਇਹ ਸਕੈਮ ਸੀ, ਜਿਹੜਾ ਉਹਨਾਂ ਦੇ ਨਾਲ ਕੰਟੈਕਟ ਨਹੀਂ ਕੀਤਾ ਗਿਆ। ਪੁਲਿਸ ਹੁਣ ਇਹਦੀ ਇਨਵੈਸਟੀਗੇਸ਼ਨ ਕਰ ਰਹੀ ਆ ਇਸ ਫਰੋਡ ਦੀ, ਅਤੇ ਹੁਣ ਮਤਲਬ ਇੱਕ ਤਾਂ ਉਹ ਨੌਜਵਾਨ ਨਵੀਂ ਜਗ੍ਹਾ ਲੱਭਣ ਦੇ ਵਿੱਚ ਸਟਰਗਲ ਕਰ ਲਿਆ, ਦੂਜਾ ਪੈਸੇ ਗਏ। ਔਨਲਾਈਨ ਰੈਂਟਲ ਸਕੈਮ ਆਮ ਹੁੰਦੇ ਜਾ ਰਿਹਾ ਕੈਨੇਡਾ ਦੇ ਵਿੱਚ ਬਹੁਤ ਸਾਰੇ ਲੋਕਾਂ ਦੇ ਲਈ, ਔਰ ਆਪਣਾ ਪੈਸਾ ਲੋਕਾਂ ਦਾ ਬਹੁਤ ਜਾ ਰਿਹਾ। ਉਹ ਕਹਿੰਦੇ ਸਕੈਮਸ ਨੂੰ ਅਵੋਇਡ ਕਰਨ ਦੇ ਲਈ ਤੁਸੀਂ ਇਸ ਗੱਲ ਦੀ ਤਸੱਲੀ ਕਰੋ ਵੀ ਪ੍ਰੋਪਰਟੀ ਨੂੰ ਆਪ ਜਾ ਕੇ ਦੇਖੋ, ਸਿਕਿਓਰ ਪੇਮੈਂਟ ਮੈਥਡ ਯੂਜ਼ ਕਰੋ, ਅਤੇ ਜਿਹੜੀਆਂ ਡੀਲਸ ਆ ਉਹ ਤੋਂ ਪਹਿਲਾਂ ਦੇਖੋ ਸਾਰਾ ਕੁਛ। ਜੇ ਤੁਹਾਨੂੰ ਠੀਕ ਲੱਗਦੀ ਆ, ਉਹ ਟਰੂ ਲੱਗਦੀ ਆ, ਫੇਰ ਹੀ ਉੱਥੇ ਜਾਓ, ਨਹੀਂ ਤਾਂ ਤੁਹਾਡੇ ਨਾਲ ਘਪਲਾ ਹੋ ਸਕਦਾ। ਤੁਸੀਂ ਔਨਲਾਈਨ ਜਿਹੜੇ ਬਹੁਤੇ ਹੁਣ ਲੱਭਦੇ ਆ, ਔਨਲਾਈਨ ਲੱਭਿਆ, ਲੱਭ ਕੇ ਦੇਖ ਲਿਆ ਵੀ ਇਹ ਤੋਂ ਪਹਿਲਾਂ ਕੋਈ ਹੋਰ ਨਾ ਲੈ ਜਾਵੇ, ਪੈਸੇ ਦੇ ਦਿੱਤੇ ਅਤੇ ਇਹ ਦੇਖਿਆ ਹੀ ਨਹੀਂ ਵੀ ਉੱਥੇ ਹੈਗਾ ਹੈ, ਉਹਦਾ ਹੈ। ਸੋ ਸਲਾਹ ਇਹ ਦਿੱਤੀ ਗਈ ਹੈ ਵੀ ਪਹਿਲਾਂ ਉਹਨੂੰ ਦੇਖੋ, ਦੇਖ ਕੇ ਫਿਰ ਉੱਥੇ ਜਾ ਕੇ ਆਪ ਦੇਖੋ ਕਿ ਇਹ ਵਾਕਿਆ ਹੀ ਅਪਾਰਟਮੈਂਟ ਹੈਗਾ, ਰੈਂਟ ਦੇ ਉੱਤੇ ਬੰਦਾ ਹੈਗਾ। ਕਈ ਵਾਰੀ ਤਾਂ ਉਹ ਖਾਲੀ ਅਪਾਰਟਮੈਂਟ ਦਿਖਾ ਕੇ ਬੰਦਾ ਮਿਲ ਕੇ ਵੇਚ ਵੀ ਗਏ ਆ ਪ੍ਰੋਪਰਟੀ, ਕਿਸੇ ਦਾ ਘਰ ਕੋਈ ਵੇਚ ਗਿਆ ਕਹਿ ਕੇ ਵੀ ਇਹ ਮੇਰਾ ਆ। ਇੱਥੇ ਤੱਕ ਵੀ ਮਤਲਬ ਦੋ ਚਾਰ ਜਾਲੀ ਜੇ ਕਾਗਜ਼ ਹੀ ਬਣਾਉਣੇ ਪੈਂਦੇ ਆ, ਉਹ ਬਣਾ ਕੇ ਇੱਥੇ ਤੱਕ ਘਪਲੇ ਹੋ ਜਾਂਦੇ ਆ। ਅਤੇ ਇਹ ਰੈਂਟਲ ਸਕੈਮ ਜਿਹੜਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਸਕੈਮ ਹੈ ਇਸ ਵੇਲੇ ਬਣਦਾ ਜਾ ਰਿਹਾ। ਸਾਡਾ ਹਰ ਇੱਕ ਪ੍ਰੋਗਰਾਮ ਦੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ ਚੈਨਲ ਪੰਜਾਬੀ, ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।